बिस्मिल्लाहिर्रहमानिर्रहीम जी, मैं थोड़ा दोस्त लियाकत अली चौरी, तहसील लियाकतपुर, जिला रहीमयार खां। अच्छा, असीं खड़े हैं कपाह दे फील्ड च। मैं लियाकत अली, अब्दुलरहमान साहब, अरशद आलम मेरा कजन, नाल हफीज दा लड़का, ते उस तों बाद तारक बिल्लू साहब, ये भी मेरे दोस्त अजीज ने। ये 87 बैंक ते इन्हां दी पेस्टीसाइड दी शॉप आ। ते अज इन्हां नूं मैं सदाया सी कपाह दी फील्ड दे विच। इस टाइम ना सफेद मक्खी का बड़ा अटैक है। कपाह जदों दी बीजी आ इहदे विच थ्रिप्स, पहला सबज ते लैंदे आ, का छड्डिया, फिर थ्रिप्स नहीं जान छड्डदी सी, हुण जिहड़ी सफेद मक्खी आ उह मतलब अटैक फुल जोर नाल अटैक कीती पई आ। ते वीडियो बनाने का मकसद कोई फेमस होना या इस तरह के कोई मामलात नहीं, असं यह चाह रहे थे कि अपने तजर्बात दोस्तों ना शेयर करिए, क्योंकि तारक भाई भी पिछले अरसा तकरीबन कोई 18 से 20 साल तो पेस्टिसाइड की फील्ड रिलेटेड ने। अब्दुलरहमान वैसे भी जिम्मेदार आ, तकरीबन पिछले 5 से 7 साल तो पेस्टिसाइड का काम कर रहा, अच्छे ग्रुप ना काम कर रहा हैगजान नाल। ते इन्हां दोनों नूं मैं सद्या सी अज, ते मैं कहा सी चलो ये कपाह दे हवाले नाल कोई डिस्कशन करांगे और अपने तजर्बात जिहड़े आ दोस्तों नाल शेयर करांगे। अच्छा, ते कपाह दे हवाले नाल जिहड़ा है ओ तारक बिल्लू साहब नूं पुछदे आं कि सब तो पहला तो यह कि कपाह जिस स्टेज ते इस टाइम है, इहनूं खुराक दे हवाले नाल दसो वी खुराक कहड़ी दित्ती जावे सब तो पहला। सर जी, इस टाइम तिकर ना, अस्सलाम वालेकुम जी, इस टाइम तिकर इहदी फार्स्ट फोर्स तकरीबन कंप्लीट हो जांदी आ और माशाल्लाह फ्रूटिंग दे फुल अरूज ते हुंदी आ। ते इहनूं तुसीं खुद देख सकदे आ कि किवें फ्रूटिंग इहने कीती हुई आ। इस इहनां दिनां दे विच कुछ वैरायटियां नवीआं आईआं, जिस तरां SS32 आ, ਇਹਦੇ ਰੁਕਣ ਦੇ ਬੜੇ ਚਾਂਸਸ ਹੁੰਦੇ ਨੇ ਅਗਰ ਖਰਾਦ ਨਾਈਟ੍ਰੋਜਨ ਯੂਰੀਆ ਅਗਰ ਨਾ ਪਾਈ ਜਾਵੇ ਤਾਂ ਟਾਈਮ ਦੇ ਉੱਤੇ। ਇਹ ਰੁਕ ਜਾਂਦਾ ਵਾ, ਮੁੜ ਕੇ ਇਹਨੂੰ ਤੋੜਨ ਦਾ 21 ਦਿਨ ਦਾ ਪ੍ਰੋਸੈਸ ਆ। ਜੇ 21 ਦਿਨ ਅਗਰ ਇਹਨੂੰ ਤੋੜਨ ਤੇ ਲੱਗ ਜਾਣ ਤਾਂ ਮੁੜ ਕੇ ਟਾਈਮ ਲੰਘ ਜਾਂਦਾ ਵਾ ਇਹਦੀ ਫਰੂਟਿੰਗ ਦਾ। ਇਹਦਾ ਖਾਸ ਖਿਆਲ ਰੱਖਣਾ ਕਿ ਇਹਨੂੰ ਯੂਰੀਆ ਹਰ ਪਾਣੀ ਤੇ ਥੋੜੀ ਥੋੜੀ ਲਾਜ਼ਮੀ, 10 ਕਿਲੋ ਪਰ ਵਿਘਾ ਯਾਨੀ 20 ਕਿਲੋ ਪਰ ਏਕੜ ਲਾਜ਼ਮੀ ਇਹਨੂੰ ਯੂਰੀਆ ਹੀ ਦੇਣੀ ਆ ਤਾਂ ਕਿ ਇਹ ਤੋੜਦੀ ਰਹੇ। ਨਾਲ ਤੁਸੀਂ ਸਲਫਰ ਵੀ ਇਸਤੇਮਾਲ ਕਰ ਸਕਦੇ ਹੋ, ਨਾਲ ਜ਼ਿੰਕ ਵੀ ਇਸਤੇਮਾਲ ਕਰ ਸਕਦੇ ਆ ਤਾਂ ਕਿ ਇਹਦੀ ਫਰੂਟਿੰਗ ਜਾਂ ਸ਼ੈਡਿੰਗ ਫਲ ਵਗੈਰਾ ਕਿਰੇ ਨਾ ਇਹਦੀ ਨਾ ਹੋਵੇ। ਇਹਨਾਂ ਦਿਨਾਂ ਦੇ ਵਿੱਚ ਹੁਣ ਥ੍ਰਿਪਸ ਤਕਰੀਬਨ ਅਸੀਂ ਇਹਨੂੰ ਕਰਵਾਇਆ ਸੀ, ਕਲੋਰਫੀਨਾ ਪਾਇਰ ਦਾ ਜ਼ਹਿਰ ਕਰਵਾਇਆ ਸੀਗਾ, ਇਹ ਥ੍ਰਿਪਸ ਬਿਲਕੁਲ ਕੰਟਰੋਲ ਹੋ ਗਈ ਆ, ਤੇਲਾ ਵੀ ਬਿਲਕੁਲ ਕੰਟਰੋਲ ਹੋ ਗਿਆ, ਨੈਟਮ ਪੈਰਮ ਵੀ ਕੀਤਾ ਸੀ, ਨੈਟਮ ਪੈਰਮ ਕਰਵਾਇਆ ਸੀਗਾ। ਇਹਦੇ ਨਾਲ ਮੱਖੀ ਜਿਹੜੀ ਅਸੀਂ ਬੈਪਰੋਫੀਜ਼ਨ ਕਰਵਾਇਆ ਸੀਗਾ 100% ਕੰਟਰੋਲ ਨਹੀਂ ਹੋਈ ਔਰ ਨਾ ਹੋਣੀ ਵੀ ਨਹੀਂ ਸੀ 100%। ਅਗਰ ਅਸੀਂ ਸਿਟਾਮੈਪਰਡ ਕਰਵਾਉਂਦੇ ਜਾਂ ਡਾਇਆਫੈਂਥਰਾਨ ਕਰਵਾਉਂਦੇ 100% ਹੋ ਜਾਣੀ ਸੀ, ਲੇਕਿਨ ਕਪਾਹ ਰੁਕ ਜਾਣੀ ਸੀ, ਸ਼ੈਡਿੰਗ ਸ਼ੁਰੂ ਹੋ ਜਾਣੀ ਸੀ, ਫਲ ਕਿਰਨ ਲੱਗ ਪੈਣਾ ਸੀਗਾ। ਇਸ ਤੋਂ ਅਸੀਂ ਇਹਨੂੰ ਹੁਣ ਵੀ ਬੈਪਰੋਫੀਜ਼ਨ ਹੀ ਕਰਵਾਵਾਂਗੇ। ਉੜਦੀ ਮੱਖੀ ਦਾ ਕੋਈ ਨੁਕਸਾਨ ਨਹੀਂ, ਟੈਨਸ਼ਨ ਨਹੀਂ ਲੈਣੀ। ਅਕਸਰ ਜ਼ਿੰਮੇਦਾਰ ਦੇਖਦੇ ਆ ਯਾਰ ਮੱਖੀ ਤਾਂ ਮਰੀ ਕੋਈ ਨਹੀਂ ਗੀ, ਫਿਰ ਸਪਰੇ ਲੈਣ ਤੁਰ ਪੈਂਦੇ ਆ। ਮੱਖੀ ਉੜਦੀ ਦਾ ਕੋਈ ਨੁਕਸਾਨ ਨਹੀਂ ਹੈਗਾ, ਉੜਦੀ ਰਵੇ। ਤੁਸੀਂ ਬੈਪਰੋਫੀਜ਼ਨ ਹਰ 8-10 ਦਿਨ ਤੋਂ ਬਾਅਦ ਕੱਢਦੇ ਰਹੋ, ਉਹਦੇ ਨਾਲ ਤੁਹਾਡੀ ਫਸਲ ਦੀ ਗਰੋਥ ਨਹੀਂ ਰੁਕੇਗੀ ਔਰ ਇਹਦੀ ਜਿਹੜੀ ਹੈਗੀ ਉੜਦੀ ਮੱਖੀ ਜਿਹੜੀ ਉਹ ਨਜ਼ਰ ਆਉਂਦੀ ਰਹੇਗੀ, ਲੇਕਿਨ ਕਪਾਹ ਤੁਹਾਡੀ ਕਾਲੀ ਨਹੀਂ ਹੋਏਗੀ। ਜਿਹੜੀ ਕਪਾਹ ਕਾਲੀ ਹੋ ਜਾਂਦੀ ਉਹ ਨਹੀਂ ਹੋਏਗੀ ਔਰ ਇਹਦੀ ਜਿਹੜੀ ਹੈਗੀ ਆ ਗਰੋਥ ਕੰਟਰੋਲ 'ਚ ਰਹੇਗੀ ਸਫੈਦ ਮੱਖੀ ਦੀ। ਸਫੈਦ ਮੱਖੀ ਦਾ ਨੁਕਸਾਨ ਇੰਨਾ ਨਹੀਂ ਹੈਗਾ ਜਿੰਨਾ ਅਸੀਂ ਕਪਾਹ ਰੋਕ ਕੇ ਕਰ ਲੈਂਦੇ, ਮਾਰ ਕੇ ਕਰ ਲੈਂਦੇ ਹਾਂ। ਕਪਾਹ ਦੇ ਹਵਾਲੇ ਨਾਲ ਮੇਰੀ ਇੱਕ ਆਬਜ਼ਰਵੇਸ਼ਨ ਇਹ ਹੈ ਕਿ ਕਪਾਹ ਦੀਆਂ ਵਰਾਇਟੀਆਂ ਕੁਛ ਐਸੀਆਂ ਸੁਜੈਸਟ ਕਰੋ ਜਿਹੜੀ ਕੱਦਾਵਰ ਵਰਾਇਟੀ ਹੋਵੇ। ਕਪਾਹ ਦਾ ਕੱਦ ਹੋਏਗਾ, ਟਿੰਡੇ ਲੱਗਣਗੇ, ਹੁਣ ਇੰਨੇ ਕੁ ਕੱਦ ਨੂੰ ਭਾਵੇਂ ਕਿੰਨੇ ਕੁ ਟਿੰਡੇ ਲੱਗ ਜਾਣਗੇ, ਸਾਰੇ ਵੀ ਟਿੰਡੇ ਲੱਗੇ ਹੋਣਗੇ ਤਾਂ ਕਿੰਨੇ ਹੋ ਜਾਣਗੇ। ਸਰ, ਬਹੁਤ ਸਾਰੀਆਂ ਵਰਾਇਟੀਆਂ ਅਸੀਂ ਦੱਸ ਦਿੰਦੇ ਤਾਂ ਜ਼ਿੰਮੇਦਾਰ ਟੈਨਸ਼ਨ 'ਚ ਪੈ ਜਾਂਦਾ ਵਾ। ਮੈਂ ਜਿਹੜੀ ਜ਼ਾਤੀ ਅਸੈਸਮੈਂਟ ਆ ਨਾ, ਅਗਰ ਜ਼ਮੀਨਾਂ ਜਿਵੇਂ ਸਾਡੀਆਂ ਜਨੂਬੀ ਪੰਜਾਬ ਦੀਆਂ, ਬਹੁਤਾ ਮੈਨੂੰ ਤਜਰਬਾ ਨਹੀਂ ਹੈਗਾ, ਜ਼ਿਲ੍ਹਾ ਰੀਮੀਆ ਰੱਖਾਂਗੇ, ਇੱਥੇ ਸਾਡੇ ਜਿਹੜੇ ਇਲਾਕੇ ਦੀਆਂ ਅਗਰ ਅਸੀਂ IUB 2013 ਦਾ ਬੀਜ ਕਾਸ਼ਤ ਕਰ ਲਈਏ, ਸਭ ਤੋਂ ਬੈਸਟ ਬੀਜ ਆ, ਉਹਨੂੰ ਫਰੂਟਿੰਗ ਵੀ ਠੀਕ ਹੁੰਦੀ ਆ, ਉਹਦਾ ਕੱਦ ਵੀ ਠੀਕ ਆ, ਉਹ ਸੋਕਾ ਵੀ ਬਰਦਾਸ਼ਤ ਕਰਦੀ ਆ ਔਰ ਰੁਕਦੀ ਵੀ ਨਹੀਂ ਹੈਗੀ। ਮੇਰੀ ਨਜ਼ਰ 'ਚ ਸਭ ਤੋਂ ਬੈਸਟ ਵਰਾਇਟੀ ਜਿਹੜੀ ਆ ਉਹ IUB 2013 ਵਾ। ਠੀਕ ਹੋ ਗਿਆ। ਉਸ ਤੋਂ ਇਲਾਵਾ ਕੋਈ ਹੋਰ ਵਰਾਇਟੀ ਆਪਣੇ ਇਲਾਕੇ ਦੇ ਹਿਸਾਬ ਨਾਲ? Z33 ਵਰਾਇਟੀ ਬਹੁਤ ਅੱਛੀ ਆ, ਨਾਨ ਬੀਟੀ ਆ, ਇਹਨੂੰ ਬਿਮਾਰੀਆਂ ਲੱਗਦੀਆਂ, ਲੇਕਿਨ ਉਹਦੀ ਐਵਰੇਜ ਮਾੜੇ ਤੋਂ ਮਾੜੇ ਕਿੱਲੇ ਦੀ 20-21 ਪਲੱਸ ਹੋ ਜਾਂਦੀ ਆ। ਠੀਕ ਹੋ ਗਿਆ। ਠੀਕ ਆ ਜੀ, ਇਸ ਗੱਲ ਨਾਲ ਇਜਾਜ਼ਤ ਚਾਹੁੰਦੇ ਹਾਂ, ਜਿੰਦੇ ਵਾਸਤੇ ਰਹੋ ਤੇ ਇਨਸ਼ਾ ਅੱਲਾਹ ਤਾਲਾ ਮਿਲਦੇ ਰਹਾਂਗੇ ਤੁਹਾਨੂੰ ਗਾਹੇ ਬਗਾਹੇ। ਅਸਲਾਮ ਵਾਲੇਕੁਮ।